ਹਾਂਜੀ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਕੀ ਨਾਮ ਹੈ ਜੀ? मैं IS ਬੱਗਾ ਸਮਾਜ ਸੇਵਕ ਬਸਤੀ ਮਿੱਠੂ ਤੋਂ। ਮੇਰੇ ਨਾਲ ਨੇ ਬੰਟੀ ਰਠੌੜ ਜੀ ਸਮਾਜ ਸੇਵਕ। ਸਾਨੂੰ ਇਹ ਪਤਾ ਲੱਗਾ ਕਿ ਵਰਿੰਦਰ ਸਿੰਘ ਜੀ ਜਿਨ੍ਹਾਂ ਦਾ ਘਰ ਦੀ ਛੱਤ ਜੋ ਹੈ ਉਹ 3-4 ਦਿਨਾਂ ਤੋਂ ਭਾਰੀ ਮੀਂਹ ਪੈਣ ਕਾਰਨ ਇਹਨਾਂ ਦੀ ਘਰ ਦੀ ਛੱਤ ਡਿੱਗ ਗਈ ਹੈ। ਵਰਿੰਦਰ ਸਿੰਘ ਜੀ ਹੈਂਡੀਕੈਪ ਹੋਣ ਕਰਕੇ ਇੱਕ ਲੇਬਰ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਵਾਈਫ ਸੁਰਿੰਦਰ ਕੌਰ ਜੀ ਉਹ ਵੀ ਹੈਂਡੀਕੈਪ ਨੇ ਤੇ ਛੋਟੇ ਛੋਟੇ ਇਹਨਾਂ ਦੇ 3 ਬੱਚੇ ਨੇ ਤੇ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਤੋਂ ਗਵਰਨਮੈਂਟ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਇਹਨਾਂ ਦੇ ਘਰ ਦੀ ਛੱਤ ਟੁੱਟੀ ਹੈ ਉਹਦਾ ਇਹਨਾਂ ਨੂੰ ਮੁਆਵਜ਼ਾ ਦੇ ਕੇ ਤੇ ਇਹਨਾਂ ਦਾ ਮੁੜ ਵਸੇਬਾ ਹੋਵੇ, ਇਹ ਆਪਣੇ ਘਰ ਦੇ ਵਿੱਚ ਬੜੇ ਅੱਛੇ ਤਰੀਕੇ ਦੇ ਨਾਲ ਗੁਜ਼ਰ ਬਸਰ ਕਰ ਸਕਣ ਤੇ ਆਪਣੇ ਛੋਟੇ ਛੋਟੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਤਰੀਕੇ ਦੇ ਨਾਲ ਕਰ ਸਕਣ। ਪ੍ਰਸ਼ਾਸਨ ਨੂੰ ਅਸੀਂ ਪੂਰਜ਼ੋਰ ਅਪੀਲ ਕਰਦੇ ਹਾਂ। ਮੈਂ ਦਾਸ IS ਬੱਗਾ ਤੇ ਮੇਰੇ ਨਾਲ ਸਮਾਜ ਸੇਵਕ ਬੰਟੀ ਰਠੌੜ ਜੀ ਅਸੀਂ ਪ੍ਰਸ਼ਾਸਨ ਤੋਂ ਪੂਰਜ਼ੋਰ ਅਪੀਲ ਕਰਕੇ ਇਹਨਾਂ ਨੂੰ ਮੁਆਵਜ਼ਾ ਦਿਵਾਉਣ ਦੇ ਲਈ ਪੂਰਾ ਜ਼ੋਰ ਲਾਵਾਂਗੇ। DC ਸਾਹਿਬ ਦੇ ਨਾਲ ਵੀ ਸੰਪਰਕ ਕਰਾਂਗੇ। DC ਸਾਹਿਬ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਹਦੇ ਤਹਿਤ ਐਪਲੀਕੇਸ਼ਨ ਇੱਕ ਦੇ ਕੇ ਤੇ ਜੋ ਇਹਨਾਂ ਦਾ ਬਣਦਾ ਮੁਆਵਜ਼ਾ ਹੈ, ਇਹ ਜਿਹੜੀ ਘਰ ਦੀ ਛੱਤ ਇਹਨਾਂ ਦੀ ਟੁੱਟੀ ਹੈ ਉਹਦੇ ਵਾਸਤੇ ਅਸੀਂ ਇਹਨਾਂ ਨੂੰ ਮੁਆਵਜ਼ਾ ਦਵਾ ਕੇ ਇਹਨਾਂ ਦੇ ਘਰ ਦੀ ਛੱਤ ਪਵਾ ਕੇ ਮੁੜ ਵਸੇਬਾ ਕਰਾਉਣ ਲਈ ਇਹਨਾਂ ਦਾ ਪੂਰਨ ਸਹਿਯੋਗ ਦੇਵਾਂਗੇ। ਸਮੇਂ-ਸਮੇਂ ਤੇ ਅਸੀਂ ਮੇਰੇ ਇਸ ਪਰਿਵਾਰ ਦੇ ਨਾਲ ਬਹੁਤ ਅੱਛੇ ਰਿਲੇਸ਼ਨ ਨੇ ਤੇ ਮੈਂ ਸਮੇਂ-ਸਮੇਂ ਤੇ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦਾ ਰਹਿਣਾ, ਅਸੀਸਾਂ ਲੈਂਦਾ ਰਹਿਣਾ ਤੇ ਇਸ ਜਿਹੜਾ ਇਹਨਾਂ ਦੇ ਘਟਨਾ ਵਾਪਰੀ ਹੈ ਉਹਦੇ ਵਿੱਚ ਵੀ ਮੈਂ ਪੂਰਨ ਸਹਿਯੋਗ ਦਊਂਗਾ ਤੇ ਪ੍ਰਸ਼ਾਸਨ ਦਾ ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋਊਗਾ ਉਹ ਇਸ ਪਰਿਵਾਰ ਨੂੰ ਲੈ ਕੇ ਦਊਂਗਾ। ਸੋ ਇਤਨਾ ਕਹਿੰਦਾ ਆ ਕਿ ਮਾਤਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।